ਸਤਿ ਸ਼੍ਰੀ ਅਕਾਲ ਜੀ, ਮੈਂ ਜੰਮੂ ਹਸਪੀਟਲ ਤੋਂ ਪੇਸ਼ੈਂਟ ਕੋਆਰਡੀਨੇਟਰ ਹਾਂ। ਅੱਜ ਸਾਡੇ ਨਾਲ ਮੌਜੂਦ ਨੇ ਮਿਸਟਰ ਗੁਰਦੀਪ ਸਿੰਘ ਜੀ, ਜੋ ਕਿ 2 ਵੀਕ ਪਹਿਲਾਂ ਸਾਡੇ ਕੋਲੋਂ ਕੈਲੀਫੋਰਨੀਆ USA ਤੋਂ ਆਏ ਆ। ਅੱਜ ਅਸੀਂ ਇਹਨਾਂ ਦੇ ਨਾਲ ਇਹਨਾਂ ਦਾ ਐਕਸਪੀਰੀਅੰਸ ਸ਼ੇਅਰ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਕਿਹੜਾ ਆਪਰੇਸ਼ਨ ਕਰਵਾਇਆ ਹੈ? ਮੈਂ ਜੀ weight loss ਦਾ ਕਰਾਇਆ ਸੀ। ਬੈਰੀਐਟ੍ਰਿਕ ਸਰਜਰੀ, ਮਿਨੀ ਗੈਸਟ੍ਰਿਕ ਬਾਈਪਾਸ ਸਰਜਰੀ ਕਰਵਾਈ। ਕਿੰਨਾ ਟਾਈਮ ਹੋਇਆ ਤੁਹਾਨੂੰ ਇਹ ਆਪਰੇਸ਼ਨ ਕਰਵਾਇਆ ਨੂੰ? ਮੈਨੂੰ ਜੀ 2 ਵੀਕ ਹੋਏ ਆ ਜੀ। 2 ਵੀਕ ਹੋਇਆ। ਤੁਸੀਂ ਆਪਰੇਸ਼ਨ ਤੋਂ ਪਹਿਲਾਂ ਤੁਹਾਡਾ ਕਿੰਨਾ ਵਜ਼ਨ ਸੀ? ਮੇਰਾ ਜੀ ਅਮਰੀਕਾ ਦੇ ਹਿਸਾਬ ਨਾਲ ਤਾਂ 245 ਪਾਉਂਡ ਸੀ। ਹੁਣ ਮੇਰਾ weight ਕਿਲੋ ਦੇ ਹਿਸਾਬ ਨਾਲ ਮੇਰਾ 133 ਕਿਲੋ ਸੀ। ਆਪਰੇਸ਼ਨ ਤੋਂ ਪਹਿਲਾਂ ਤੁਹਾਨੂੰ ਕੀ ਦਿੱਕਤਾਂ ਆ ਰਹੀਆਂ ਸੀ ਜਿਹਦਾ ਕਰਕੇ ਤੁਸੀਂ ਇਹ ਆਪਰੇਸ਼ਨ ਕਰਵਾਇਆ? ਮੈਨੂੰ ਤਾਂ ਜੀ ਇੱਕ ਸਾਹ ਚੜਦਾ ਸੀ, ਇੱਕ ਚੌਂਕੜੀ ਨਹੀਂ ਮਾਰ ਹੁੰਦੀ ਸੀ। ਠੀਕ ਹੈ ਜੀ। ਆਪਰੇਸ਼ਨ ਕਰਵਾਉਣ ਤੋਂ ਬਾਅਦ ਤੁਸੀਂ ਕਿੱਦਾਂ ਦਾ ਮਹਿਸੂਸ ਕਰਦੇ ਹੋ? ਮੈਂ ਬਹੁਤ ਵਧੀਆ ਜੀ ਕਰਦਾ ਆ। ਮੈਂ ਤਾਂ ਸਾਰੇ ਭੈਣ ਭਰਾਵਾਂ ਨੂੰ ਕਰਦਾ ਵੀ ਤੁਸੀਂ ਵੀ ਆਓ ਤੇ ਕਰਾਓ ਤੇ ਸੌਖੀ ਜ਼ਿੰਦਗੀ ਪਾਓ। ਤੁਹਾਨੂੰ ਜੰਮੂ ਹਸਪੀਟਲ ਬਾਰੇ ਕਿੱਥੋਂ ਪਤਾ ਲੱਗਿਆ ਸੀ? ਮੈਂ ਜੀ ਇੱਕ ਦਿਨ ਬੈਠਾ ਸਵੇਰੇ ਟੀਵੀ ਦੇਖਦਾ ਸੀ ਤੇ ਮੈਨੂੰ ਉੱਥੋਂ ਐਡ ਦਾ ਪਤਾ ਲੱਗਾ ਤੇ ਫਿਰ ਮੈਂ ਤੁਹਾਡੇ ਨਾਲ ਸੰਪਰਕ ਕੀਤਾ ਤੇ ਉਸ ਤੋਂ ਬਾਅਦ ਫਿਰ we just go on and we did all that, you know, surgery and stuff. ਆਪਰੇਸ਼ਨ ਕਰਵਾਉਣ ਤੋਂ ਬਾਅਦ ਤੁਸੀਂ ਕਿੱਦਾਂ ਦਾ ਮਹਿਸੂਸ ਕਰਦੇ ਹੋ? ਖੁਸ਼ ਹੋ ਤੁਸੀਂ ਇਹ ਮੈਂ ਸਰਜਰੀ ਬਹੁਤ ਕਰਵਾ ਵਧੀਆ ਕੇ? ਖੁਸ਼ ਹਾਂ ਜੀ। ਮੈਂ ਤਾਂ ਇੰਨਾ ਖੁਸ਼ ਹਾਂ ਕਿ ਤੁਸੀਂ you believe it or not, and I'm very happy, and I will tell Jammu Hospital is great people and very nice staff and they treat me well, and the doctors are always very nice, and the staff is mostly my friends, and I'm gonna miss them. Thank you. Thank you, sir. You're welcome.